पंजाब सरकार की तरफ से भेजे राशन में डिपू संचालक की तरफ से की जा रही हेराफेरी। शिकायत करने पर कार्ड कैंसिल करवाने की देता है धमकी। हल्का पूर्वी के वार्ड नंबर 13 में एक डिपू संचालक यानी कि कोटेदार की तरफ से सरकार की तरफ से भेजी गई गरीबों में फ्री बांटने वाली राहत सामग्री में बड़े पैमाने पर हेराफेरी करने का आरोप लगा है। कुछ कार्ड धारकों ने डिपू संचालक की धाकेशाही का खुलासा करते हुए जानकारी दी कि सरकार की तरफ से भेजे गए राशन को गरीबों तक पहुंचाने में कुछ लोगों को गेहूं और दाल कम दी जा रही है। अगर कोई उसके खिलाफ आवाज उठाने की कोशिश करता है तो उसको उसका कार्ड कैंसिल करवाने की धमकी दी जाती है। उस डिपू पर निगरानी करने वाले फूड सप्लाई इंस्पेक्टर के साथ उसकी नजदीकियों का भी डिपू संचालक फायदा उठा रहा है। पीड़ित लोगों की तरफ से डिपू संचालक की तरफ से किस तरह गरीब लोगों की मजबूरी का मजाक उड़ा गालियां दिए जाने का एक वीडियो भी मीडिया को दिया गया जिसमें शिकायत करने वाले लोगों की सच्चाई का पता चलता है। जब इस बात पर उस डिपू के संचालक करने वाले से बातचीत की गई तो उसने अपनी गलती मानने से इनकार कर दिया। वहीं फूड सप्लाई विभाग की तरफ से उस डिपू की निगरानी करने वाले इंस्पेक्टर कुलदीप का कहना था कि लोगों की शिकायत की जांच पड़ताल करने के बाद आगे की कार्रवाई की जाएगी। की नाम है जी? प्रदीप चोपड़ा जी। अच्छा, की ना जी समस्या है जी थानू इकट्ठे होना पे जी? इकट्ठे होने का कारण साडा ये है कि जिहड़ी इत्थे महामारी चलती पई है जी लॉकडाउन की, असं उहदे अंदर विच रह के इस लड़ाई नूं लड़दे पए, असं अपने घरां तों बाहर नहीं निकल रहे। सानू आके ये भी कहा गया कि राशन सरकार कन्नियों डिपुआं ते भी आ रहा जिन्हां दे कार्ड बने उन्हां नूं राशन मिलेगा। उन्हां तों बाद भी असीं लॉकडाउन परवाह करदे हो इहनां कोल असीं गए हैगे आ, ते डिपू वाला साडा बेईमान बंदा जिहड़ा कि साडा हक कणक कट्टी जा रहा, राशन कट्टी जा रहा, तो बंदों को धमकी दे जा रहा, बोलन की लैंग्वेज वो हर बंदे ना गलत हैगी है। किने नाम से डिपू है जी? रणवीर सिंह लाडी के नाम से। अच्छा जी, हुण इहने किन्ने क लोकां नूं जिहड़ी कणक कट दित्ती है जी? मैं कहा तकरीबन सारे, मैं कहा 70% भी कणक बन चुके आ, उहदे विच 60 बंदियां नूं कट्टो 60% बंदियां नूं कणक अद्धी दे गया जिहदे विच 5-5 किलो हर इक कणक दे विच दी मार। की तुसीं इस अपनी समस्या बारे इहना फूड सप्लाई महकमे तक पहुंच कीती, उहनां नूं जाणू करवाया? बिल्कुल कीती सर, उह इहनां दा इंस्पैक्टर सी, उहनां नाल वी मेरी गल होई जी। उहनां नूं मैं कहा, उह कहिंदे जी 21 बंदे नाल मैनूं गल करा दो जिहदे बंदे नूं कणक कट गई है। हुण तुसीं की चाहुंदे हो, सरकार तों की मंगदे हो? सरकार तों मंग इही करदे हां कि जो वी इहदे उत्ते बनदी कारवाई है उह कीती जावे, ते जिहड़ी जनता नूं कणक राशन सरकार कन्नी आया वा उह पूरा दित्ता जावे। सति श्री अकाल सर। हांजी, मेरा नाम सर इंद्रजीत सिंह। ਕਿਹੜੇ ਮਹੱਲੇ ਦੀ ਗੱਲ ਹੈ ਜੀ? ਮੈਂ ਸ਼ੰਕਰ ਕਲੋਨੀ 'ਚ ਰਹਿੰਦਾ ਜੀ। ਅੱਛਾ, ਕੀ ਸਮੱਸਿਆ ਜੀ? ਸਮੱਸਿਆ ਇਹ ਹੈ ਜੀ ਸਰ, ਜਿਹੜੇ ਇਸ ਟਾਈਮ ਮਹਾਂਮਾਰੀ ਚੱਲ ਰਹੀ ਆ ਉਹਦੇ ਕਰਕੇ ਸਾਡੀ ਗੌਰਮੈਂਟ ਜੋ ਮਦਦ ਕਰ ਰਹੀ ਆ ਸਾਰਿਆਂ ਨੂੰ, ਕਿਉਂ ਘਰੇ ਬੈਠੇ ਸਾਰੇ ਵਿਹਲੇ ਆ, ਕੰਮਕਾਰ ਕੋਈ ਹੈ ਨਹੀਂ ਗਾ, ਉਹਦੇ ਕਰਕੇ ਸਾਰਿਆਂ ਨੂੰ ਗੌਰਮੈਂਟ ਜੋ ਰਾਸ਼ਨ ਪਾਣੀ ਦੇ ਰਹੀ ਹੈ ਉਹ ਡੀਪੂ ਵਾਲਾ ਜੋ ਵੀ ਹੈ, ਜੇ ਕਿਹਦੇ 4 ਬੰਦੇ ਹੈਗੇ ਆ ਮੈਂਬਰ ਅਤੇ ਸਾਰਿਆਂ ਦੇ ਵਿੱਚੋਂ ਯਾਨੀ 5 ਕਿਲੋ ਜਗ੍ਹਾ 'ਤੇ ਉਹ 4-4 ਕਿਲੋ ਦੇ ਰਿਹਾ, ਯਾਨੀ ਕਿ 70-60 ਕਿਲੋ ਬਣ ਗਈ ਅਤੇ 55 ਕਿਲੋ ਦੇ ਰਿਹਾ। ਜੇ ਜਿਹੜੀ ਦਾਲ ਆ ਉਹ 30 ਦੀ ਜਗ੍ਹਾ 'ਤੇ 3 ਕਿਲੋ ਦੀ ਜਗ੍ਹਾ 2.5 ਕਿਲੋ ਦੇ ਰਿਹਾ, ਅਤੇ ਇਹ ਜਿਹੜੀ ਗੱਲ ਗਲਤ ਹੈਗੀ ਆ, ਕਿਉਂਕਿ ਜਦ ਇੱਕ ਤਾਂ ਬੰਦੇ ਵੈਸੇ ਘਰ ਬੈਠੇ ਆ, ਮਹਾਂਮਾਰੀ ਪਈ ਹੋਈ ਆ, ਦੂਜਾ ਖਾਣ ਨੂੰ ਵੀ ਬੰਦਿਆਂ ਕੋਲ ਕੁਛ ਨਹੀਂ ਹੈਗਾ, ਚਲੋ ਜਿਹਨਾਂ ਦਾ ਚੱਲਦਾ ਰੋਟੀ ਪਾਣੀ ਚੱਲਦਾ ਵੀ ਆ ਥੋੜ੍ਹਾ ਬਹੁਤ, ਇਹ ਨਹੀਂ ਗੱਲ ਹੈ, ਪਰ ਇਹ ਜਿਹੜੀ ਗੌਰਮੈਂਟ ਵੱਲੋਂ ਸਕੀਮ ਆਈ ਆ, ਗੌਰਮੈਂਟ ਦੀ ਸਕੀਮ ਪੂਰੀ ਦੀ ਪੂਰੀ ਸਾਰੇ ਬੰਦਿਆਂ। ਕਿਆ ਨਾਮ ਹੈ ਜੀ ਆਪਕਾ? ਸਤਰੂਵਾਲ। ਕਹਾਂ ਰਹਿ ਰਹੇ ਹੋ? ਸ਼ਿਵ ਸ਼ੰਕਰ ਕਲੋਨੀ ਮੈਂ। ਅੱਛਾ, ਕਿਆ ਸਮੱਸਿਆ ਹੈ? ਸਮੱਸਿਆ ਸਾਡੇ ਇਹ ਜਾਂ ਮਾੜਾ ਹਰੇਕ ਵਾਰੀ ਕਣਕ ਕੱਟਿਆ ਜਾਏ। ਕਿਤਨੀ ਕਮ ਹੁੰਦੀ ਹੈ ਆਪਕੋ ਕਣਕ? ਕਿਸੇ ਜੇ ਮੇਰਾ 10 ਕਿਲੋ ਕਣਕ ਕਮਦੀ। ਆਪਕੋ 10 ਕਿਲੋ ਕਣਕ ਕਮਦੀ ਹੈ? ਹਾਂਜੀ। ਕੀ ਨਾਮ ਹੈ ਜੀ? ਕੁਲਵਿੰਦਰ ਕੌਰ। ਅੱਛਾ, ਕਿਹੜੇ ਕਲੋਨੀ 'ਚ ਰਹਿੰਦੇ ਹੋ? ਅਸੀਂ ਸ਼ੰਕਰ ਕਲੋਨੀ। ਅੱਛਾ, ਕੀ ਨਾ ਤੁਹਾਨੂੰ ਕਣਕ ਜਿਹੜੀ ਮਿਲੀ ਡਿਪੂ ਵੱਲੋਂ ਪੂਰੀ ਮਿਲੀ ਹੈ? 75 ਕਿਲੋ ਬਣੀ ਸੀ ਜੀ, ਕਹਿੰਦੇ 70 ਕਿਲੋ ਮਿਲਣੀ ਆ, ਵੀ 5 ਕਿਲੋ ਸਾਡੀ ਕਾਟ ਆ, 3 ਕਿਲੋ ਦਾਲ ਮਿਲੀ ਆ ਮਹਾਂ ਦੀ। ਕੋਈ ਤੁਹਾਡਾ ਕਿਹੜੇ ਮਹੱਲੇ 'ਚ ਰਹਿੰਦੇ ਹੋ? ਸ਼ੰਕਰ ਕਲੋਨੀ। ਅੱਛਾ, ਤੁਹਾਡੇ ਜਿਹੜਾ ਰਾਸ਼ਨ ਕਾਰਡ ਲੱਗਿਆ ਕਿਹੜੇ ਡਿਪੂ 'ਤੇ ਲੱਗਿਆ? ਅੱਛਾ, ਹੁਣ ਤੁਹਾਨੂੰ ਕਾਲ ਜਿਹੜੀ ਆ ਮਿਲੀ ਆ ਪੂਰੀ ਮਿਲੀ ਆ? ਨਹੀਂ, 6 ਕਿਲੋ ਦਾਣੇ ਘੱਟ ਦਿੱਤੇ। ਅੱਛਾ, ਕਿੰਨੀ ਦਿੱਤੀ ਹੈ ਜੀ ਤੁਹਾਨੂੰ? 53 ਕਿਲੋ। ਯਾਨੀ ਕਿ ਤੁਹਾਡੀ 4 ਜੀਆਂ ਦੀ ਕਣਕ ਸੀ? ਹਾਂਜੀ। 60 ਕਿਲੋ ਮਿਲਣੀ ਚਾਹੀਦੀ ਸੀ, ਤੁਹਾਨੂੰ 54 ਕਿਲੋ ਮਿਲੀ ਹੈ। ਦਾਲ ਕਿੰਨੀ ਦਿੱਤੀ ਤੁਹਾਨੂੰ? 2 ਕਿਲੋ 700 ਗ੍ਰਾਮ। 2 ਕਿਲੋ 700 ਗ੍ਰਾਮ, ਯਾਨੀ ਕਿ ਦਾਲ ਦੇ ਵਿੱਚ ਵੀ ਕੁੰਡੀ ਲਾਈ ਉਹਨੇ। ਹਾਂਜੀ।
ਕੀ ਨਾਮ ਹੈ ਜੀ ਆਪਣਾ? ਅੱਛਾ, ਜਿਹੜਾ ਡਿਪੂ ਹੈ ਉਹ ਤੁਹਾਡੇ ਨਾਮ ਤੇ ਹੈ ਜੀ? ਅੱਛਾ, ਜਾਣੀ ਕਿ ਤੁਸੀਂ ਦੇਖਦੇ ਹੋ? ਅੱਛਾ, ਕੁਝ ਲੋਕਾਂ ਨੇ ਸ਼ਿਕਾਇਤ ਕੀਤੀ ਹੈ ਜੀ ਕਿ ਤੁਹਾਡੇ ਵੱਲੋਂ ਜਿਹੜੀ ਵੀ ਸਰਕਾਰ ਵੱਲੋਂ ਕਣਕ ਆਈ ਹੈ ਉਹ ਉਹਨਾਂ ਨੂੰ 5-5 ਕਿਲੋ ਘੱਟ ਦਿੱਤੀ ਜਾ ਰਹੀ ਹੈ ਜੀ, ਉਹ ਕੀ ਮਾਮਲਾ ਕੀ ਹੈ ਜੀ? ਨੰਬਰ ਇੱਕ ਤਾਂ ਪਹਿਲਾਂ ਤਾਂ ਇਹ 3 ਮਹੀਨਿਆਂ ਦੀ ਕਣਕ ਆਈ, 15-15 ਕਿਲੋ ਆਈ ਹੈ, 45 ਕਿਲੋ, 3 ਮੈਂਬਰਾਂ ਦੀ 45 ਕਿਲੋ ਕਣਕ ਆ, ਠੀਕ ਹੈ ਜੀ, ਜੇ 3 ਮੈਂਬਰਾਂ ਦੀ। ਹੁਣ ਇਹ ਕਹਿੰਦੇ ਜੀ ਸਾਡੇ 4 ਮੈਂਬਰ ਨੇ ਸਾਨੂੰ ਦਿਓ, ਇੱਕ ਤੇ ਇੱਕ ਹੋਰ ਆ ਜੀ ਜਿਹੜਾ ਬੰਦਾ ਆਪਣੇ ਆਪਣਾ ਪ੍ਰਦੀਪ ਅਤੇ ਇੱਕ ਸਵਰਨ ਸਿੰਘ, ਇਹ ਕਹਿੰਦੇ ਸਾਨੂੰ ਬੱਕਰੀਆਂ ਬੋਰੀਆਂ ਲਓ, ਦੱਸੋ ਜੀ ਅਸੀਂ ਕਿੱਥੋਂ ਦੇ ਦੇਈਏ, ਨਾ ਤਾਂ ਸਾਡੇ ਕੋਲ ਗਲਵਜ਼ ਨੇ ਨਾ ਕੁਛ ਆ, ਨਾ ਸਾਡੇ ਕੋਲ ਉਹ ਆ ਇੱਕ ਸੇਵਾ, ਇਹ ਸਾਨੂੰ ਕਹਿੰਦੇ ਜੀ ਤੁਸੀਂ ਘੱਟ ਤੋਲਦੇ, ਜੇ ਘੱਟ ਤੋਲਦੇ ਸਾਨੂੰ ਉੱਥੇ ਹੀ ਰੱਖੇ, ਸਾਡੇ ਉੱਤੇ ਆ ਕੇ ਜਦੋਂ ਅਸੀਂ ਤੋਲਦੇ ਹਾਂ ਉੱਥੇ ਜਿਹੜਾ ਬੰਦਾ ਕਹਿੰਦਾ ਉੱਥੇ ਕਦੇ ਵੀ ਹਾਂਜੀ ਘੱਟ ਆ ਮੈਨੂੰ ਕਣਕ, ਜਦੋਂ ਘਰੇ ਲੈ ਗਿਆ ਸਾਡੇ ਕੋਲ ਕੀ ਪਰੂਫ ਆ ਕਰੋ ਘਰੇ ਘੱਟ ਕਰਕੇ ਆਪ ਤੋਲ ਦੇਵੇ? ਨਹੀਂ, ਉੱਥੇ ਇੱਕ ਦੋ ਬੰਦਿਆਂ ਨੇ ਨਾ ਇੱਕ ਸ਼ਿਕਾਇਤ ਕੀਤੀ ਹੈ ਜੀ ਕਿ ਵੀ ਸਾਨੂੰ ਵੀ ਆਪ ਨੂੰ ਦੇਖਣਾ ਨਹੀਂ ਆਉਂਦਾ ਗਾ ਕੰਡਾ, ਤੇ ਸਾਨੂੰ ਜੋ ਪਰਚੀ ਬਣਾ ਕੇ ਦਿੱਤੀ ਗਈ ਚੱਕੀ ਵਾਲਿਆਂ ਨੇ ਉਹ ਘੱਟ ਵਜਨ ਦੀ ਦਿੱਤੀ ਗਈ ਆ, ਮੰਨ ਲਓ ਜਿਵੇਂ ਇੱਕ ਬੰਦੇ ਦੀ 75 ਕਿਲੋ ਬਣਨੀ ਸੀ ਉਹਨੂੰ 70 ਕਿਲੋ ਦੀ ਪਰਚੀ ਦਿੱਤੀ ਗਈ ਆ, ਯਾਨੀ ਕਿ ਚੱਕੀ ਵਾਲੇ ਦਾ ਕਹਿਣ ਦੇ ਮੁਤਾਬਕ। ਨਹੀਂ ਜੀ ਨਹੀਂ, ਪਰਚੀ ਦਿੱਤੇ ਸੀ ਇਹ ਤੇ ਆ ਜੀ 5 ਮੈਂਬਰ ਲਿਖੇ ਹੋਏ ਨੇ, 15-5 75 ਬਣਦੀ ਆ ਜੀ, ਜੇ 4 ਮੈਂਬਰ ਨੇ ਤਾਂ ਇਹ ਕਹਿੰਦੇ ਜੀ ਬੋਰੀ ਖੋਲ ਕੇ ਨਾ ਦਿਓ, ਗੌਰਮੈਂਟ ਨੇ ਪਿੱਛੋਂ ਕਿਹਾ ਜੀ ਬੋਰੀ ਵਾਪਸ ਕਰ ਦਿਓ, ਬੋਰੀ ਤਾਂ ਖੋਲ ਕੇ ਦੇਵਾਂਗੇ, ਹੁਣ ਤੁਸੀਂ ਜੇ ਕਣਕ ਦੇਣੀ ਆ ਸਾਡੀ ਤੁਹਾਡੇ ਤੋਂ ਖਾਲੀ ਬਾਰ ਦੇਣਾ, ਇਹ ਮਹਿਕਮੇ ਵਾਲੇ ਵਾਪਸ ਲੈਂਦੇ ਨੇ? ਹਾਂਜੀ, ਹੁਣ ਇਸ ਵਾਰੀ ਲਿਆ ਜੀ ਇਹਨਾਂ ਨੇ ਵਾਪਸ, ਇਹ ਕਹਿੰਦੇ ਵੀ ਸਾਨੂੰ ਬਾਪਣਾ ਵਾਪਸ ਚਾਹੀਦਾ। ਇਹਦੇ ਇੰਸਪੈਕਟਰ ਜੀ ਪੁਲਿਸ ਅਜੇ ਤੁਹਾਡੇ ਕੋਲ ਡਿਪੂ ਵਾਲਿਆਂ ਦੇ ਖਿਲਾਫ ਕੋਈ ਕਾਰਡ ਧਾਰਕਾਂ ਵੱਲੋਂ ਕੋਈ ਸ਼ਿਕਾਇਤ ਦਿੱਤੀ ਗਈ ਹੈ ਵੀ ਉਹਨਾਂ ਨੂੰ ਕੁਝ ਰਾਹਤ ਸਮੱਗਰੀ ਜੋ ਸਰਕਾਰ ਵੱਲੋਂ ਭੇਜੀ ਗਈ ਹੈ ਉਹਦੇ ਵਿੱਚ ਕੋਈ ਗਫਲਤ ਕੀਤੀ ਜਾ ਰਹੀ ਹੈ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਜੀ? ਸ਼ਿਕਾਇਤ ਪ੍ਰਾਪਤ ਹੋਈ ਹੈ ਵੀ ਇਹਨਾਂ ਨੂੰ ਕੁਝ ਬੰਦਿਆਂ ਨੂੰ ਘੱਟ ਮਿਲੀ ਹੈ ਜੀ, ਤੇ ਅੱਜ ਆਪਾਂ ਉਹਨਾਂ ਦੇ ਬਿਆਨ ਲੈ ਰਹੇ ਹਾਂ, ਉਹਨਾਂ ਦਾ ਪੱਖ ਸੁਣਨਾ ਹੈ। ਠੀਕ ਹੈ।